नमस्कार, मैं रचना शर्मा एवन पंजाबी वेख रहे सारे दर्शकों का स्वागत करती हूँ। सब तो पहला एक नज़र अज दी अहम सुर्खियों ते। बॉलीवुड सुपरस्टार सलमान खान नू मिली राहत, जोधपुर की सैशन कोर्ट ने दी जमानत, अज ही रिहा हो सकते हैं सलमान खान। जज दे सजा सुनांदे ही दोषी नू पिया दिल का दौरा, हस्पताल विच होई मौत। डाक पार्सल की आड़ चल रहा सी नशे का गोरख धंधा, 2.5 क्विंटल चूरा पोस्ट नाल दो नशा तस्करां नू कीता गिरफ्तार। चोणां नूं लै के राजनीतिक पार्टियां ने शुरू की तैयारी, बीबी जागीर कौर का SYL मामले ते वड्डा बयान। अमृतसर की तहसील अजनाला की BOP रामपुर विच BSF अते तस्करां दी होई मुठभेड़, विच BSF दे जवानां ने एक तस्कर नूं मार सुट्टिया ते एक पाकिस्तानी तस्कर गिरफ्तार किया। इस बारे जानकारी देंदे हुए IG मुकुल गोयल ने दस्सिया कि BSF की मुस्तैदी नाल ही यह तस्कर कामयाब नहीं हो सके। IG मुताबिक यह दोवें तस्कर पाकिस्तानी सन, जिन्हां कोलों 4 पैकेट हेरोइन, एक पाकिस्तानी मोबाइल और पाकिस्तानी सिम भी बरामद होया। मेरा नाम साबर है, मैं पाकिस्तानी हूँ, मेरा पिंड ठटेलवा है। मेरे नाल एक साथी मेरा राजेश सी, जेड़ा मारा गया, हीरवन लैके आए सन तारां उत्ते, वो मारिया गया। दोबारा बोली, मैं एक पाकिस्तानी हूँ। क्या नाम है आपका? मेरा नाम साबर है, साबर हुसैन है। मैं लाहौर दा वा, मेरा पिंड ठटेलवा, 4 किलो हीरवन लैके असी बार्डर क्रॉस होए हाँ। राशिद वल्द रहमत अली मेरे नाल सी, वो तारा दे मारा गया। ये रात को इस BOP पे हलचल देखी गई फेंस की दूसरी तरफ। लगभग 2:20 पे जो कंपनी कमांडर हैं संजय कुमार, उनके नेतृत्व में BSF की टीम गेट खोल के आगे गई और वहाँ पर फायरिंग इन्होंने की और 4-5 राउंड फायर हुए, जिसमें एक जो इंट्रूडर है उसकी मौत हो गई और एक इन लोगों ने जिंदा पकड़ने में कामयाबी हासिल की। और जब जो जिंदा पकड़ा गया उसने बताया, दोनों की आइडेंटिटी बता दी। खुद जो पकड़ा गया उसका नाम शब्बीर हुसैन है और जो मारा गया वो राशिद है। और ये ठट्ठा दिलवान जो कि इस BOP के ऑपोजिट जो पाकिस्तानी विलेज है उनके रहने वाले हैं, और शब्बीर हुसैन के मुताबिक ये राशिद के बारे में बता रहा है। अपने बारे में तो नेचुरली कोई नहीं बताता, उसके बारे में बता रहा है कि ये पहले भी ये काम कर चुका है। पिछले 20 सालों तो शहीद भगत सिंह यादगारी क्लब पोतना समाज भलाई इस कार्यक्रम विच मोरी रोल अदा कर रहा है। इसे लड़ी तहत क्लब वालों 8 अप्रैल नूं बरनाला विखे खंडू बच्चों लई मुफ्त चैकअप अते ऑपरेशन कैंप लगाया जा रहा है, जिस विच समूह बच्चों का मुफ्त चैकअप अते ऑपरेशन किए जाने तों इलावा लोड़वंद मरीजों नूं आउण जाण दा किराया भी दिता जाएगा। कैंप दौरान किसी भी तरह की कोई फीस नहीं ली जाएगी। जी, मेरा नाम गुरप्रीत सिंह पोतना। असी शहीद भगत सिंह यादगारी लाइब्रेरी क्लब पोतना, साड़ी लाइब्रेरी पिछले 20 साल तो लैके बाखूबी काम कर रही है। साड़ा इको एक जो एम आ, जो मिशन हैगा, सब तो पहला कि असी सोचते हैं पिंडा दे विच खेड क्लब होंदे, बहुत सारे खेड क्लब कबड्डी टूरनामेंट कराते हैं। उसके नाल नाल ही असी सारे साथियों ने यह सोचा कि जिन्ना तक साड़ा बौद्धिक पद्धर उच्चा नहीं होंदा, उन्ना तरह किसी भी फील्ड दे विच कीती हुई तरक्की अधूरी होंदी आ। इस मिशन नूं लैके असी पिछले 20 साल पहला एक छोटी जिही एक अलमीरा दे विच लाइब्रेरी शुरू की सी, जिहड़ी कि अज बाखूबी पूरे जिला बरनाला दे विचों जिहड़ी साडी लाइब्रेरी बाखूबी काम कर रही है। तो बहुत सारा जिहड़ा लिटरेचर आ वह नौजवान साथियों नूं पढ़ाया जा रहा है। सानू बहुत ही माण ते खुशी महसूस होंदी आ जद नौजवान पीढ़ी लिटरेचर दे नाल जुड़ रही है, चंगे साहित दे नाल जुड़ रही है। सो असी जिथे बहुत सारा साहित जिहड़ा नौजवान साथियों नूं प्रोवाइड करवाने आ, उस दे नाल असी समाज सुधार दे जिन्ने भी काम होंदे आ, चाहे पिंड लैवल दा होवे चाहे डिस्ट्रिक्ट लैवल दा होवे, समय समय ते करवाउंदे रहे। जलंधर थाना लांबड़ा की पुलिस ने दो सके भरावां नूं नशीले समान समेत अते होर 7 दोषियों नूं वक्ख-वक्ख मामलों विच काबू किया। जानकारी देंदे हुए थाना इंचार्ज पुष्प बाली ने दस्सिया कि यह दोवें सके भरा कतल केस विच 2.5 साल की सज़ा कटन तो बाद जमानत ते बाहर आए सी अते जेल तो बाहर आउंदे ही नशे दे धंधे विच जुड़ गए। पुलिस ने नाकेबंदी दौरान वक्ख-वक्ख थावां तो दो लड़कियां नूं रोकिया अते तलाशी लैण तो बाद एक लड़के कोलों 25 ग्राम नशीला समान अते दूजे कोलों 20 ग्राम नशीला समान बरामद किया। पुलिस ने दोवें दोषी भरावां खिलाफ अते बाकी फड़े दोषियों खिलाफ मामला दर्ज कर अगलेरी कार्रवाई शुरू कर दी है। थाना लांबड़ा की पुलिस ने 9 व्यक्तियों को वख-वख केसों में गिरफ्तार किया है, जिन्हों में 2 सके भरा जो कतल के दोषी हैं सजा याबी हैं, उन्होंने नशीले पदार्थ समेत गिरफ्तार किया है। एक भरा को 25 ग्राम से दूजे को 20 ग्राम नशीला पदार्थ बरामद किया है। 2 व्यक्ति PO को गिरफ्तार किए हैं, लियास से गोरू, दोनों किलियारपुर के रहने वाले हैं।
ਇਸ ਤੋਂ ਇਲਾਵਾ ਪੰਜ ਵਿਅਕਤੀ ਜੋ ਹੁਲੜਬਾਜ਼ੀ ਕਰ ਰਹੇ ਸੀਗੇ, ਰਾਤ ਨੂੰ ਕੋਈ ਵੀ ਜ਼ਮੀਨ ਜੁਰਮ ਕਰ ਸਕਦੇ ਸੀ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਐਸ ਐਮ ਸਾਹਿਬ ਦੇ ਕੋਰਟ ਪੇਸ਼ ਕਰ ਰਹੇ ਹਾਂ। ਸਰ ਸਾਡੇ ਭਰਾ ਦੇ ਕੋਲੋਂ ਇਹ ਆਪ ਪੀਂਦੇ ਜਾਂ ਕੋਈ ਬੀਜਦੇ ਬੂਟੇ ਵੀ ਹੈ? ਇਹ ਜਿਹੜਾ ਹੈਗੇ ਆ ਆਪ ਹੀ ਪੀਂਦੇ ਆ, ਇਹਦੇ ਪਤਾ ਲੱਗਾ ਜਾਂਚ ਤੋਂ ਇਹਨਾਂ ਦੇ ਫਾਦਰ ਵੀ ਪੀਂਦੇ ਆ, ਇਹਦੇ ਫਾਦਰ ਵੀ ਸਜ਼ਾ ਜਾਂਦੀ ਹੈ 302 ਦੇ ਵਿੱਚ, ਅਤੇ ਇਹਨਾਂ ਦੇ ਇੱਕ ਤੇ ਜਿਹੜਾ ਹੈਗਾ ਪੰਜ ਮੁਕੱਦਮੇ ਦਰਜ ਹਨ, ਇਰਾਦਾ ਕਤਲ ਦਾ ਵੀ ਹੈ 200 ਗ੍ਰਾਮ, ਹੀਰੋਇਨ ਬੁਰਾਇਆ ਠੰਡ ਦਾ ਵੀ ਮੁਕੱਦਮਾ ਦਰਜ ਹੈ, ਜਿਹੜੇ ਕ੍ਰਿਮੀਨਲ ਨੇ। ਅਤੇ ਇਹ ਵੈਸੇ ਕੰਮ ਕੀ ਕਰਦੇ ਆ ਜਿਹੜੇ ਦੋਨੇ ਹੈਗੇ ਆ? ਜਿਹੜੇ ਇਹ ਤਾਂ ਕਹਿੰਦੇ ਵੀ ਅਸੀਂ ਕੰਮ ਕਰਦੇ ਹਾਂ ਉਹਦਾ ਸਰੀਆ ਸੁਰੀਆ ਬੰਨਣ ਦਾ, ਵੀ ਹੁਣ ਉਹ ਜੀ ਉਹ ਕੰਮ ਕਰਦੇ ਸੀ, ਪਰ ਉਹਦੀ ਆੜ ਦੇ ਵਿੱਚ ਇਹ ਨਸ਼ਾ ਨੁਸ਼ਾ ਵੇਚ ਰਹੇ ਸੀਗੇ। ਖੰਨਾ ਪੁਲਿਸ ਨੇ ਇੱਕ ਅਜਿਹੇ ਗੈਂਗਸਟਰ ਨੂੰ ਫੜਨ ਦਾ ਦਾਅਵਾ ਕੀਤਾ ਜਿਸ ਤੇ ਪਹਿਲਾਂ ਹੀ 12 ਮਾਮਲੇ ਦਰਜ ਹਨ। ਪੁਲਿਸ ਨੇ ਗੈਂਗਸਟਰ ਕੋਲੋਂ ਇੱਕ ਚੋਰੀ ਦੀ ਕਾਰ, ਨਸ਼ੀਲੀ ਗੋਲੀਆਂ ਸਣੇ ਇੱਕ 32 ਬੋਰ ਦਾ ਪਿਸਟਲ ਅਤੇ ਜ਼ਿੰਦਾ ਰੌਂਦ ਵੀ ਬਰਾਮਦ ਕੀਤੇ ਹਨ। ਪੁਲਿਸ ਨੇ ਦੱਸਿਆ ਕਿ ਮਨਦੀਪ ਸਿੰਘ ਉਰਫ ਡਿੱਕੀ ਗਿੱਲ ਨਾਂ ਦੇ ਇਸ ਗੈਂਗਸਟਰ ਨੇ ਗੋਰੂ ਬੱਚਾ ਦੇ ਸਾਥੀ ਵਰੁਣ ਨੂੰ ਗੋਲੀ ਮਾਰੀ ਸੀ। ਪੁਲਿਸ ਨੇ ਇਸ ਗੈਂਗਸਟਰ ਨੂੰ ਪੁਲਿਸ ਰਿਮਾਂਡ ਉੱਤੇ ਲੈ ਕੇ ਪੁੱਛ ਪੜਤਾਲ ਕਰਨ ਦੀ ਗੱਲ ਵੀ ਕਹੀ ਹੈ। ਸ਼੍ਰੀ ਸੁਰੇਸ਼ ਅਰੋੜਾ ਜੀ, DG ਪੰਜਾਬ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਪਹਿਲਾਂ ਹੀ ਲੜਾਈ ਚਾਲੂ ਹੈ ਗੈਂਗਸਟਰਸ ਦੇ ਖਿਲਾਫ ਅਤੇ ਨਸ਼ੇ ਵਾਲਿਆਂ ਦੇ ਖਿਲਾਫ, ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ DSP ਪਾਇਲ ਅਤੇ SHO ਪਾਇਲ ਨੇ ਨਾਕਾਬੰਦੀ ਕੀਤੀ ਹੋਈ ਸੀ ਰਾਣਾ ਸਾਹਿਬ ਮੋੜ ਦੇ। ਉੱਥੇ ਇੱਕ ਬੰਦੇ ਨੂੰ ਇਹਨਾਂ ਰੋਕਿਆ ਜਿਹੜਾ ਕਾਰ ਦੇ ਵਿੱਚ ਆ ਰਿਹਾ ਸੀ, ਉਸਨੂੰ ਜਦੋਂ ਰੋਕ ਕੇ ਚੈੱਕ ਕੀਤਾ ਗਿਆ ਅਤੇ ਉਸ ਦੇ ਕੋਲੋਂ ਕੈਪਸੂਲਸ ਅਤੇ ਇੱਕ ਪਿਸਤੌਲ ਮਿਲਿਆ। ਉਹਨੇ ਅੱਗੇ ਪੁੱਛ ਕੇ 'ਚ ਸਾਨੂੰ ਇਹ ਸਾਹਮਣੇ ਗੱਲ ਆਈ ਕਿ ਇਸ ਦਾ ਨਾਮ ਮਨਦੀਪ ਸਿੰਘ ਏਲੀਅਸ ਡਿੱਕੀ ਗਿੱਲ ਹੈਗਾ, ਇਹ ਇੱਕ ਨਾਮੀ ਵਾਂਟਿਡ ਬੰਦਾ ਹੈ ਜਿਸ ਦੇ ਖਿਲਾਫ 12 ਪਰਚੇ ਦਰਜ ਨੇ ਲੁਧਿਆਣੇ ਕਮਿਸਟਰੇਟ ਦੇ ਵਿੱਚ ਅਤੇ ਖੰਨੇ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 4 ਪਰਚੇ 307 ਦੇ ਨੇ ਜਿਹਦੇ ਵਿੱਚ ਇਹ ਵਾਂਟਿਡ ਸੀਗਾ, ਅਤੇ ਇਹਦੀ ਅਰੈਸਟ ਪਾਈ ਗਈ ਹੈ ਅਤੇ ਇਹ ਤੋਂ ਇੱਕ ਪਿਸਤੌਲ ਅਤੇ ਕੁਛ ਕਾਰਤੂਸ ਮਿਲੇ ਨੇ। ਇਸ ਤੋਂ ਇਲਾਵਾ ਹੁਣ ਪੁੱਛਗਿੱਛ ਜਾਰੀ ਹੈ ਅਤੇ ਜੇ ਹੋਰ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਸ਼ੇਅਰ ਕੀਤੀ ਜਾਏ। ਮੋਗਾ ਦੀ ਮਾਣਯੋਗ ਅਦਾਲਤ ਬੀਤੀ ਸ਼ਾਮ ਇੱਕ ਅਜਿਹਾ ਮਾਮਲਾ ਵੇਖਣ ਨੂੰ ਮਿਲਿਆ ਜਿੱਥੇ ਬਲਾਤਕਾਰ ਦੇ ਕੇਸ ਵਿੱਚ ਜਦੋਂ ਜੱਜ ਸਾਹਿਬ ਨੇ ਦੋਸ਼ੀ ਨੂੰ 7 ਸਾਲ ਦੀ ਸਜ਼ਾ ਸੁਣਾਈ ਤਾਂ 50 ਸਾਲਾ ਜਸਵੀਰ ਸਿੰਘ ਨਾਂ ਦੇ ਦੋਸ਼ੀ ਨੂੰ ਅਟੈਕ ਆ ਗਿਆ, ਜਿਸ ਨੂੰ ਫੌਰਨ ਪੁਲਿਸ ਵੱਲੋਂ ਮੋਗਾ ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਹੀ ਉਸਦੀ ਮੌਤ ਹੋ ਗਈ। ਸਿਵਲ ਹਸਪਤਾਲ ਵਿੱਚ ਮੌਜੂਦ ਮ੍ਰਿਤਕ ਦੇ ਬੇਟੇ ਨੇ ਆਪਣੇ ਪਿਤਾ ਤੇ ਨਜਾਇਜ਼ ਹੀ ਮਾਮਲਾ ਦਰਜ ਹੋਣ ਦੀ ਗੱਲ ਕਹੀ ਹੈ। ਇਹਨਾਂ ਨਾਂ ਜਸਵੀਰ ਸਿੰਘ, ਇਹ ਮੇਰੇ ਫਾਦਰ ਸਾਹਿਬ ਆ, ਅਤੇ ਇਹਨਾਂ ਦੀ ਆਹ ਝੂਠਾ ਪਰਚਾ ਹੋਇਆ ਸੀਗਾ 376 ਦਾ। ਉਹ ਸਾਡੀ ਕੰਮ ਕਰਦੀ ਸੀਗੀ ਕੁੜੀ, 16-17 ਸਾਲਾਂ ਤੋਂ ਉਹਦੇ ਮੰਮੀ ਡੈਡੀ ਸਾਡੇ ਕੰਮ ਕਰਦੇ ਆ, ਅਸੀਂ ਪਾਲੀ ਸੀਗੀ, ਅਤੇ ਇਹਨਾਂ ਦੇ ਵੱਡੀ ਕੁੜੀ ਦਾ ਵੀ ਅਸੀਂ ਵਿਆਹ ਕੀਤਾ, ਪੈਸੇ ਪੂਸੇ ਲੈਣੇ ਸੀਗੇ ਇਹ ਇਹਨਾਂ ਤੋਂ, ਅਤੇ ਇਹਨਾਂ ਨੇ ਜਦੋਂ ਅਸੀਂ ਪੈਸੇ ਮੰਗ ਲਏ ਤਾਂ ਇਹਨਾਂ ਨੇ ਸਾਡੇ ਪਿੰਡ ਇੱਕ ਬਾਟੀ ਆਈ ਸੁਖਮੰਦਰ ਸਿੰਘ, ਉਹਨੇ ਰੈ ਕਰਕੇ ਇਹਨਾਂ ਨੇ ਸਾਡੇ 'ਤੇ ਝੂਠਾ ਪਰਚਾ ਦੇ ਦਿੱਤਾ 376 ਦਾ। ਕਿੰਨੇ ਪੈਸੇ ਲੈਣੇ ਸੀਗੇ? ਅਸੀਂ ਇਹਨਾਂ ਤੋਂ 2-2.5 ਲੱਖ ਰੁਪਇਆ ਲੈਣਾ ਸੀਗਾ, ਤਿੰਨਾਂ ਭਰਾਵਾਂ ਤੋਂ ਲੈਣਾ। ਕੁੜੀ ਦਾ ਪਿਓ ਕੋਈ ਕੰਮ ਨਹੀਂ ਕਰਦਾ ਸੀਗਾ ਜੀ। ਕੀ ਨਾਂ ਸੀ ਕੁੜੀ ਦੇ ਪਿਓ ਦਾ? ਕੁੜੀ ਦੇ ਪਿਓ ਦਾ ਨਹੀਂ ਭੋਲਾ ਜੀ। ਕਦੋਂ ਦਾ ਮਾਮਲਾ ਇਹ? ਇਹ ਜੀ 3-4 ਸਾਲ ਹੋ ਗਏ। ਇੰਚਾਰਜ ਆਫ ਗਵਰਨਮੈਂਟ ਵਿੱਚ ਜੋ ਬੰਦੇ ਕੋਈ ਕਸਟਡੀ ਵਿੱਚ ਲੈਣੇ ਹੁੰਦੇ ਆ, ਕੋਈ ਸਜ਼ਾ ਹੋਈ ਹੁੰਦੀ ਆ, ਉਹ ਸਾਨੂੰ ਫਿਰ ਜਾਣੀ ਕਿ ਲੈਣੇ ਪੈਂਦੇ ਆ। ਫਿਰ ਮਤਹਿਤ 4 ਹੌਲਦਾਰ ਆ ਜੀ, ਠੀਕ ਆ ਜੀ, ਅਤੇ ਮੈਕੋਟ ਦਾ ਸੋਨਾ ਆ ਗਿਆ, ਤਾਂ ਕਰਕੇ ਬੰਦੇ ਨੂੰ ਮੇਰੇ ਸਾਹਿਬ ਨੇ ਸਜ਼ਾ ਸੁਣਾਈ ਆ ਵੀ ਮੈਂ ਕਸਟਡੀ 'ਚ ਲੈਣਾ ਬੰਦੇ ਭੇਜੇ। ਮੈਂ ਦੋ ਮੁਲਾਜ਼ਮ ਭੇਜੇ, ਹੌਲਦਾਰ ਕੁਲਦੀਪ ਸਿੰਘ 1043 ਮੋਗਾ ਅਤੇ ਹੌਲਦਾਰ ਹਰਜਿੰਦਰ ਸਿੰਘ। ਉਦੋਂ ਤੋਂ ਲੈ ਕੇ ਜਦੋਂ ਬਖਸ਼ੀਖਾਨਾ ਜਾ ਕੇ ਛੱਡਦੇ ਬੰਦੇ ਅਸੀਂ 5 ਵਜੇ ਤੋਂ ਬਾਅਦ ਬੰਦੇ ਲੈ ਕੇ ਜਾਂਦੇ ਹਾਂ ਅਸੀਂ। ਜਦੋਂ ਵਿਹੜੇ 'ਚ ਗਏ ਅਤੇ ਉੱਥੇ ਜਾ ਕੇ ਉਹਨਾਂ ਦਾ ਚੱਕਰ ਆ ਗਿਆ, ਚੱਕਰ ਜੇ ਆ ਰਹੇ ਅਤੇ ਇਹਦਾ ਜਦੋਂ ਪੱਖਾ ਜ਼ਿਆਦਾ ਠੱਡੀਆਂ ਬਣੀਆਂ ਉੱਥੇ ਦੋ ਸੀਮਟ ਗਈਆਂ, ਉਹ ਠੜੀਆਂ ਦੇ ਉੱਪਰ ਹੱਥ ਆ ਗਿਆ। ਇਹਨਾਂ ਨੇ ਮੈਨੂੰ ਸੁਣਦਾ, ਮੈਂ ਭੱਜ ਕੇ ਉਦੋਂ ਗਿਆ ਅਤੇ ਬੋਲਦਾ ਸੀ ਵਧੀਆ, ਗੱਲਾਂ ਕਰ ਰਿਹਾ ਸੀਗਾ। ਮੈਂ ਕਿਹਾ ਵੀ ਉਹ ਜਨਤਾ ਲੋਕਾਂ ਦੇ ਹੋਏ ਯਾਰ, ਉਹਨਾਂ ਨੇ ਘੁਰਾੜ ਘੂਰ ਰਹੇ ਨੇ, ਇਹਦੇ ਕਿਹੜਾ ਉਹ ਬੰਦੇ ਹੋਰ ਖੜੇ ਸੀ ਕਿਉਂ ਜਾਣ ਦੇ ਸਾਹਿਬ ਨੇ ਮੈਂ ਕਿਹਾ ਦੱਸੋ ਵੀ ਭਾਈ ਮੈਂ ਤਾਂ ਬੰਦੇ ਦਾ ਨਾਂ ਦਾ ਵੀ ਨਹੀਂ ਦੇਖਣਾ ਕੀ ਨਾਂ ਇਹਦਾ। ਉਹ ਬੰਦੇ ਨੇ ਦੱਸਿਆ ਉਹਦਾ, ਫਿਰ ਇਹਨਾਂ ਦੇ ਪਿੰਡ ਕੋਈ ਰਿਸ਼ਤੇ ਹੀ ਆ। ਉਹ ਬੰਦੇ ਨੂੰ ਉਹਨੇ ਪਿੰਡ ਫੋਨ ਲਾਇਆ, ਫਿਰ ਇਹਦੇ ਮੁੰਡੇ ਨਾਲ ਗੱਲ ਹੋਈ ਮੇਰੀ, ਮੈਂ ਕੱਕਾ ਆਈ ਯਾਰ ਅਤੇ ਆ ਫਿਰ ਇੱਥੇ ਐਂ ਕਰਕੇ ਚਲੋ ਗੈਰਿੰਗ ਬੰਦੀ ਕੀ ਹੋਇਆ। ਫਿਰ ਅਸੀਂ ਉੱਥੋਂ ਵਧੀਆ ਬੋਲ ਲਾਇਆ ਸਾਡੇ ਰਾਹ 'ਚੋਂ, ਗੱਡੀ ਜਾਂਦੀ ਉਹਦੇ ਫੋਨ ਕਰਤਾ ਚਲੋ ਗੱਡੀ ਪੁਲਿਸਾਂ 'ਚੋਂ ਗੱਡੀ ਆ ਗਈ, ਗੱਡੀ 'ਚ ਲਿਆ ਕੇ ਅਸੀਂ ਇੱਥੇ ਐਡਮਿਟ ਕਰਾ ਬਾਤ ਕਰ ਦਿੰਦੇ ਹਾਂ ਅਤੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਵੱਲੋਂ ਚੇਨ ਸਨੈਚਿੰਗ ਦੇ ਮਾਮਲੇ ਨੂੰ ਲੈ ਕੇ ਜੋ ਫਟਕਾਰ ਚੰਡੀਗੜ੍ਹ ਦੀ SSP ਨੀਲਾਂਬਰੀ ਜਗਦਲੇ ਨੂੰ ਲੱਗੀ ਹੈ, ਉਸ ਤੋਂ ਬਾਅਦ
ਪੰਜਾਬ ਹਰਿਆਣਾ ਅਤੇ ਚੰਡੀਗੜ੍ਹ ਦੀ ਪੁਲਿਸ ਨੇ ਚੇਨ ਸਨੈਚਰਾਂ ਦੇ ਖਿਲਾਫ ਇੱਕ ਮੁਹਿੰਮ ਛੇੜ ਦਿੱਤੀ ਹੈ। ਇਸੇ ਸਿਲਸਿਲੇ ਵਿੱਚ ਪੰਜਾਬ ਦੇ ਗਵਰਨਰ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਵੀਪੀ ਬਦਨੌਰ ਦੀ ਅਗਵਾਈ ਵਿੱਚ ਤਿੰਨ ਰਾਜਾਂ ਦੇ ਉੱਚ ਅਧਿਕਾਰੀਆਂ ਦੀ ਇੱਕ ਮੀਟਿੰਗ ਹੋਈ ਅਤੇ ਤਿੰਨਾਂ ਰਾਜਾਂ ਵੱਲੋਂ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਲੈ ਕੇ ਜਾਂਚ ਕੀਤੀ ਗਈ। ਬੈਠਕ ਤੋਂ ਬਾਅਦ DGP ਚੰਡੀਗੜ੍ਹ ਤਜਿੰਦਰ ਸਿੰਘ ਲੂਥਰਾ ਵੱਲੋਂ ਇੱਕ ਪੱਤਰਕਾਰ ਵਾਰਤਾ ਕਰਕੇ ਇਸ ਮੀਟਿੰਗ ਬਾਰੇ ਜਾਣਕਾਰੀ ਦਿੱਤੀ ਗਈ। ਅੱਜ ਹਿਜ਼ ਐਕਸਲੈਂਸੀ ਗਵਰਨਰ ਆਫ ਪੰਜਾਬ ਕੀ ਅਧਿਅਕਸ਼ਤਾ ਮੇਂ ਸਾਰੇ DGP ਸਾਹਿਬਾਨ ਕੀ ਮੀਟਿੰਗ ਹੋਈ ਥੀ, ਜਿਸਮੇ ਮੁੱਖ ਮੁੱਦਾ ਇਹ ਥਾ ਕਿ ਟ੍ਰਾਈ ਸਿਟੀ ਮੇਂ ਜੋ ਕ੍ਰਾਈਮ ਹੋ ਰਹਾ ਹੈ ਉਸਕੋ ਇਫੈਕਟਿਵਲੀ ਰੋਕਨੇ ਕੇ ਲੀਏ ਕਿਸ ਤਰ੍ਹਾਂ ਕਾ ਮੈਕੇਨਿਜ਼ਮ ਐਸਟੈਬਲਿਸ਼ ਕੀਆ ਜਾਏ ਜਿਸਕੇ ਤਹਿਤ ਰੈਗੂਲਰਲੀ ਕੋਆਰਡੀਨੇਸ਼ਨ ਪੋਸੀਬਲ ਹੋ, ਇਨਫੋਰਮੇਸ਼ਨ ਸ਼ੇਅਰਿੰਗ ਪੋਸੀਬਲ ਹੋ, ਤਾਂ ਕਿ ਕ੍ਰਾਈਮ ਔਰ ਕ੍ਰਿਮੀਨਲਸ ਕੇ ਉੱਪਰ ਇਫੈਕਟਿਵਲੀ ਨਕੇਲ ਕਸੀ ਜਾ ਸਕੇ। ਆਪਸ ਮੇਂ ਕੋਆਰਡੀਨੇਸ਼ਨ ਕੋ ਜ਼ਿਆਦਾ ਬੜਾਨੇ ਕੀ ਜ਼ਰੂਰਤ ਮਹਿਸੂਸ ਕੀ ਗਈ ਹੈ, ਜਿਸਮੇਂ ਕਿ ਇਨਫੋਰਮੇਸ਼ਨ ਸ਼ੇਅਰਿੰਗ ਕੇ ਲੀਏ ਵਟਸਐਪ ਗਰੁੱਪਸ ਬਣਾਏ ਜਾਏਂਗੇ ਡਿਫਰੈਂਟ ਲੈਵਲਸ ਪੇ, ਤਾਂ ਕਿ ਇੰਸਟੈਂਟ ਇਨਫੋਰਮੇਸ਼ਨ ਸ਼ੇਅਰਿੰਗ ਹੋ ਸਕੇ। ਫੇਸ ਰਿਕਗਨੀਸ਼ਨ ਕੇ ਜੋ ਸੋਫਟਵੇਅਰ ਹੈ ਉਸਮੇਂ ਸਭੀ ਸਟੇਟਸ ਕੇ ਪਾਸ ਆਪਣਾ ਆਪਣਾ ਵੈਲਿਊਏਬਲ ਡੇਟਾ ਹੈ, ਉਹ ਡੇਟਾ ਕੋ ਐਕਸਚੇਂਜ ਕੀਆ ਜਾਏਗਾ ਔਰ ਇਕਵਿਪਮੈਂਟ ਕੋ ਵੀ ਐਕਸਚੇਂਜ ਕੀਆ ਜਾ ਸਕਤਾ ਹੈ, ਤਾਂ ਕਿ ਅਗਰ ਪੰਜਾਬ ਕਾ ਕੋਈ ਕ੍ਰਿਮੀਨਲ ਚੰਡੀਗੜ੍ਹ ਮੇਂ ਹੈ ਤੋ ਫੇਸ ਰਿਕਗਨੀਸ਼ਨ ਕੇ ਮਾਧਿਅਮ ਸੇ ਹਮ ਉਸਕੋ ਪਕੜ ਸਕੇ। ਫਿਰੋਜ਼ਪੁਰ ਤੋਂ ਆਈ ਵੱਡੀ ਖਬਰ ਜਿੱਥੇ STF ਦੀ ਟੀਮ ਨੇ ਅਜਿਹੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜੋ ਕਿ ਕੋਰੀਅਰ ਦਾ ਸਮਾਨ ਲਿਜਾਣ ਵਾਲੇ ਟਰੱਕ ਵਿੱਚ ਦੂਸਰੇ ਸਮਾਨ ਦੇ ਨਾਲ ਚੂਰਾ ਪੋਸਟ ਸਪਲਾਈ ਕਰਨ ਦਾ ਵੀ ਕੰਮ ਕਰਦੇ ਸੀ। STF ਦੀ ਟੀਮ ਨੇ ਇਹਨਾਂ ਦੋ ਸ਼ਾਤਿਰ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ ਅਤੇ ਉਹਨਾਂ ਕੋਲੋਂ 2.5 ਕੁਇੰਟਲ ਚੂਰਾ ਪੋਸਟ ਵਾਲਾ ਟਰੱਕ ਵੀ ਕਬਜ਼ੇ ਵਿੱਚ ਲੈ ਲਿਆ। ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਦੋ ਆਦਮੀ ਖੜੇ ਆ, STF ਵਾਲਿਆਂ ਨੇ ਖੜੇ ਆ, ਉਹਨਾਂ ਦੀ ਮੁਖਬਰੀ ਸੀ, ਉਹਨਾਂ ਨੇ ਨਾਕਾ ਲਾਇਆ ਸੀ ਫਰੀਦਕੋਟ ਰੋਡ 'ਤੇ, ਜਿਸ ਦੌਰਾਨ ਨਾਕੇਬੰਦੀ ਦੌਰਾਨ ਉਹਨਾਂ ਨੇ ਇਹਨਾਂ ਨੂੰ ਅਰੈਸਟ ਕੀਤਾ। ਇਹ ਕਿਸ ਤਰ੍ਹਾਂ ਨਸ਼ਾ ਲੈ ਕੇ ਆ ਰਹੇ ਸੀ, ਕਿਹੜੇ ਵਹੀਕਲ 'ਤੇ ਲੈ ਕੇ ਆ ਰਹੇ ਸੀ, ਕਿੰਨੇ ਬੰਦੇ ਸੀ, ਕਿਵੇਂ ਫੜੇ ਆ ਪੂਰੇ? ਇਹ ਟੈਂਕਰ 'ਤੇ ਲੈ ਕੇ ਆ ਰਹੇ ਸੀ, ਵਿੱਚ ਦਾਲ ਲੱਭੀ ਸੀ, ਪਾਊਡਰ ਲੱਭਿਆ ਸੀ, ਉਹਦੇ ਵਿੱਚ ਆਪਦੀਆਂ ਜਿਹੜੀਆਂ 7 ਗੱਟੇ ਸੀ ਇਹਨਾਂ ਕੋਲ ਬੋਰੀਆਂ ਪੋਸਟ ਦੀਆਂ, 40-40 ਕਿਲੋ ਦੀਆਂ, 3-20 ਕਿਲੋ ਦੀਆਂ, ਟੋਟਲ 2.5 ਕੁਇੰਟਲ ਪੋਸਟ। ਖਬਰਾਂ ਦਾ ਸਿਲਸਿਲਾ ਇਸ ਤਰ੍ਹਾਂ ਜਾਰੀ ਰਹੇਗਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।